Dear students, today in this lecture we will discuss ferromagnetism. What is ferromagnetism? In last lectures we studied diamagnetism, then paramagnetism. Now comes to ferromagnetism. Now what is ferromagnetism? Like paramagnetism, ferromagnetism is associated with the presence of permanent dipole moments, but unlike paramagnetism, these dipole moments of adjacent atoms in this case are aligned in a particular direction even in the absence of applied field. पैरामैग्नेटिज्म ਦੇ ਵਿੱਚ परमानेंट डाइपोल मूवमेंट्स ਹੁੰਦੀਆਂ ਉਨੀ ਦੇਰ ਤੱਕ ਰਹਿੰਦੀਆਂ ਅਲਾਈਨਮੈਂਟ ਫੀਲਡ ਦੇ ਅਲੋਂਗ ਜਿੰਨੀ ਦੇਰ ਤੱਕ ਆਪਾਂ ਰਾਜੇ ਫੀਲਡ ਅਪਲਾਈ ਕਰਕੇ ਰੱਖਦੇ ਹਾਂ। ਜਿਉਂ ਹੀ ਤੁਸੀਂ ਸਵਿਚ ਆਫ ਕਰ ਦਿੰਦੇ ਹੋ ਫੀਲਡ ਨੂੰ ਤੇ ਉਹ ਜਿਹੜੀ ਰੈਂਡਮ ਓਰੀਐਂਟੇਸ਼ਨ ਦੁਬਾਰਾ ਫਿਰ ਹੋ ਜਾਂਦੀ ਹੈ, ਇਸ ਕਰਕੇ ਨੈਟ ਮੈਗਨੇਟਾਈਜੇਸ਼ਨ ਜ਼ੀਰੋ ਹੋ ਜਾਂਦੀ ਹੈ। ਪਰ ਇੱਥੇ ਉਹ ਕੇਸ ਨਹੀਂ ਹੈਗਾ। ਇੱਥੇ ਵੰਸ ਦੇ ਗੈਟ ਅਲਾਈਨਡ ਤਾਂ ਉਹ ਈਵਨ ਇਨ ਦਾ ਐਬਸੈਂਸ ਆਫ ਫੀਲਡ ਦੇ ਵਿਲ ਰਿਮੇਨ ਅਲਾਈਨਡ ਇਨ ਅ ਪਰਟੀਕੂਲਰ ਡਾਇਰੈਕਸ਼ਨ, ਉਹਦੇ ਵਿੱਚ ਹੀ ਰਹਿਣਗੀਆਂ। 10 ਜਿਹੜਾ ਫੈਰਾਮੈਗਨੈਟਿਕ ਮਟੀਰੀਅਲ ਹੈ, ਇਟ ਪੋਜੈਸਿਸ ਆ ਮੈਗਨੈਟਿਕ ਮੂਵਮੈਂਟ even in the absence of magnetic field. So the magnetization existing in a ferromagnetic material in the absence of applied field is called spontaneous magnetization ਨੂੰ ਕਹਿ ਦਿੰਦੇ ਹਾਂ। ਹਾਂ, ਇੱਕ ਖਾਸ ਗੱਲ ਹੈ, this phenomena exist only below a certain critical temperature, ਜਿਸ ਟੈਂਪਰੇਚਰ ਨੂੰ ਆਪਾਂ ਕਹਿ ਦਿੰਦੇ ਹਾਂ ਕਿਊਰੀ ਟੈਂਪਰੇਚਰ। ਹੁਣ ਬਿਲੋ ਦਿਸ ਟੈਂਪਰੇਚਰ, ਕਿਊਰੀ ਟੈਂਪਰੇਚਰ ਜਿਹੜੀ ਅਲਾਈਨਮੈਂਟ ਹੁੰਦੀ ਹੈ ਡਾਈਪੋਲ ਮੂਵਮੈਂਟ ਸੀ, ਇਟ ਇਜ਼ ਡਿਊ ਟੂ ਦਾ ਐਕਸਚੇਂਜ ਇੰਟਰੈਕਸ਼ਨ। ਇੱਕ ਸਪੈਸ਼ਲ ਟਾਈਪ ਆਫ ਇੰਟਰੈਕਸ਼ਨ ਹੁੰਦੀ ਹੈ, ਬਹੁਤ ਜ਼ਿਆਦਾ ਡਿਟੇਲ 'ਚ ਪੜ੍ਹਨ ਦੀ ਜ਼ਰੂਰਤ ਨਹੀਂ। ਦੈਟ ਐਗਜਿਸਟ ਬਿਟਵੀਨ ਟੂ ਐਡਜੈਸੈਂਟ ਡਾਈਪੋਲਸ ਵਿਚ ਟੈਂਡਸ ਟੂ ਅਲਾਈਨ ਦੈਮ ਇਨ ਪਾਰਟੀਕੂਲਰ ਡਾਇਰੈਕਸ਼ਨ। ਹਾਂ, ਜਦੋਂ ਹੀ ਟੈਂਪਰੇਚਰ ਤੁਸੀਂ ਅਬੱਬ ਕਰਤਾ ਕਿਊਰੀ ਟੈਂਪਰੇਚਰ ਤੋਂ, ਜਿਹੜੀ ਥਰਮਲ ਅਲਾਈਨਮੈਂਟ ਹੈ ਉਹ ਆਫਸੈਟ ਕਰਦੇ, ਸੌਰੀ ਥਰਮਲ ਜਿਹੜੀ ਆਪਣੀ ਇਫੈਕਟ ਹੈ ਜਾਂ ਥਰਮਲ ਮੋਸ਼ਨ ਹੈ, ਟੈਂਪਰੇਚਰ ਇਨਕਰੀਜ਼ ਕਰਦੇ ਹਾਂ, ਇਟ ਆਫਸੈਟਸ ਦਾ ਸਪਿਨ ਅਲਾਈਨਮੈਂਟ ਆਫ ਦੀ ਐਡਜੈਸੈਂਟ ਡਾਈਪੋਲ ਮੂਵਮੈਂਟਸ ਐਂਡ ਹਿੰਸ ਫੈਰੋਮੈਗਨੈਟਿਕ ਸਬਸਟੈਂਸ ਬਿਕਮ ਪੈਰਾਮੈਗਨੈਟਿਕ। ਨਾਓ ਜਿਹੜੇ ਫੈਰੋਮੈਗਨੈਟਿਕ ਸਬਸਟੈਂਸ ਨੇ, ਦੇ ਐਕਵਾਇਰ ਲਾਰਜ magnetization in the presence of even a weak magnetic field. They possesses large and positive value of magnetic susceptibility. ਪਹਿਲਾਂ ਵੀ ਆਪਾਂ ਸਟੱਡੀ ਕਰਿਆ ਸੀਗਾ ਜਦੋਂ ਬਿਹੇਵੀਅਰ ਸਟੱਡੀ ਕੀਤਾ ਡਿਫਰੈਂਟ ਮਟੀਰੀਅਲ ਦਾ। ਸਸੈਪਟੇਬਿਲਿਟੀ ਬਹੁਤ ਜ਼ਿਆਦਾ ਹਾਈ ਹੁੰਦੀ ਹੈ, ਇਹ ਕਾਂਸਟੈਂਟ ਨਹੀਂ ਹੁੰਦੀ, ਇਹ ਫੀਲਡ ਦੀ ਸਟਰੈਂਥ ਨਾਲ ਵੇਰੀ ਕਰਦੀ ਰਹਿੰਦੀ ਹੈ। ਹਾਂ, ਜੇ ਤੁਸੀਂ ਮੈਗਨੇਟਾਈਜੇਸ਼ਨ ਨੂੰ ਮੈਗਨੈਟਿਕ ਫੀਲਡ ਸਟਰੈਂਥ ਦੇ ਨਾਲ ਵੇਰੀ ਕਰਦੇ ਹੋ ਤਾਂ ਇੱਕ ਖਾਸ ਟਾਈਪ ਦਾ ਕਰਵ ਬਣਦਾ, ਜਿਹਨੂੰ ਕਿ ਅੱਗੇ ਆਪਾਂ ਜਾ ਕੇ ਸਟੱਡੀ ਕਰਨਾ ਹੈ ਇਸ ਟੌਪਿਕ ਤੋਂ ਬਾਅਦ। ਦੈਟ ਕਰਵ ਇਜ਼ ਕਾਲਡ ਹਿਸਟੈਰੀਸਿਸ ਕਰਵ, ਜਿਸ ਕਰਵ ਨੂੰ ਹਿਸਟੈਰੀਸਿਸ ਕਰਵ ਕਿਹਾ ਜਾਂਦਾ ਹੈ। ਅਤੇ ਐਗਜ਼ਾਮਪਲਸ ਨੇ ਜਿਹੜੀਆਂ ਨੇ ਮਟੀਰੀਅਲ ਦੀਆਂ, ਇਹ ਆਇਰਨ ਹੋ ਗਿਆ, ਨਿਕਲ ਹੋ ਗਿਆ, ਕੋਬਾਲਟ, ਗੈਡੋਲੀਨੀਅਮ, ਡਾਇਸਪ੍ਰੋਜ਼ੀਅਮ ਇਹ ਹੋ ਗਈਆਂ। ਤਾਂ ਨੰਬਰ ਆਫ ਅਨਲਾਈਜ਼ ਮੈਂਗਨੀਜ਼ ਵਿਥ ਬਿਸਮਥ ਹੋ ਗਿਆ, ਮੈਂਗਨੀਜ਼ ਆਰਸੈਨਿਕ ਹੋ ਗਿਆ, ਕ੍ਰੋਮੀਅਮ ਆਕਸਾਈਡ ਹੋ ਗਿਆ। ਇਹ ਜਿਹੜੀਆਂ ਹੈਗੀਆਂ ਨੇ ਇਹਦੀਆਂ ਐਗਜ਼ਾਮਪਲਸ ਨੇ। ਸੋ ਦਿਸ ਇਜ਼ ਆਲ ਅਬਾਊਟ ਫੈਰਾਮੈਗਨੈਟਿਜ਼ਮ। ਹੁਣ ਇੱਕ ਇੰਪੋਰਟੈਂਟ ਜਿਹੜੀ ਚੀਜ਼ ਹੈ ਇਹਦੇ ਨਾਲ ਜੁੜੀ ਹੋਈ, ਬਹੁਤ ਇੰਪੋਰਟੈਂਟ ਚੀਜ਼ ਹੈ, ਦੈਟ ਇਜ਼ ਡੋਮੇਨ ਥਿਊਰੀ ਆਫ ferromagnetism. We will study domain theory. ਡੋਮੇਨ ਥਿਊਰੀ ਸਟੱਡੀ ਲਈ ਸਮਝਾਉਣਾ ਮੈਂ ਤੁਹਾਨੂੰ ਕਿਸ ਤਰ੍ਹਾਂ। ਇੱਕ ਸੈਂਪਲ ਲੈ ਲਓ ਫੈਰਾਮੈਗਨੈਟਿਕ ਮਟੀਰੀਅਲ ਦਾ। ਈਚ ਆਫ ਦਿਸ ਐਟਮ ਆਫ ਦਿਸ ਮਟੀਰੀਅਲ ਹੈਜ਼ ਏ ਪਰਮਾਨੈਂਟ ਡਾਈਪੋਲ ਮੂਵਮੈਂਟ। ਆਪਾਂ ਨੂੰ ਪਤਾ ਹੀ ਹੈ ਡਾਈਪੋਲ ਮੂਵਮੈਂਟਸ ਜਿਹੜੀਆਂ ਰਾਈਜ਼ਸ ਹੁੰਦੀਆਂ ਫਰੋਮ ਦੀ ਸਪਿਨ ਮੋਸ਼ਨ ਆਫ ਅਨਪੇਅਰਡ ਇਲੈਕਟ੍ਰੋਨ। ਨਾਓ ਦੇਅਰ ਐਗਜਿਸਟ ਰੀਜ਼ਨਸ ਇਨ ferromagnetic material in which each of the individual dipoles are aligned
पैरल टू वन अनदर। रीजनस होंदियां जिहदे विच एक पार्टिकुलर रीजन दे विच अलाइनमेंट आ डाईपोल दी एक पार्टिकुलर डायरैक्शन दे विच मतलब अलाइन होंदी है ना, मतलब सेम होंदी है। ਜਿਹੜੀ ਇਹ ਰੀजन ਹੁੰਦੀ ਹੈ, these reasons are called domains, ਇਹਨਾਂ ਨੂੰ ਡੋਮੇਨ ਕਿਹਾ ਜਾਂਦਾ ਹੈ। ਸਾਈਜ਼ ਆਫ ਦ ਡੋਮੇਨ ਵੇਰੀ ਫਰੋਮ ਸੈਂਪਲ ਟੂ ਸੈਂਪਲ, ਪਰ ਜਿਹੜਾ ਇਹਦਾ ਵੋਲਿਊਮ ਹੈ ਉਹ ਹੁੰਦਾ ਹੈ 10⁻⁻8 ਮੀਟਰ ਕਿਊਬ ਟੂ 10⁻12 ਮੀਟਰ ਕਿਊਬ ਦੇ ਅਪਰੋਕਸੀਮੇਟ ਹੁੰਦਾ ਹੈ। ਅਤੇ ਇੱਕ ਜਿਹੜੀ ਡੋਮੇਨ ਹੈ ਇਟ ਕੰਟੇਨ 10⁻16 ਔਰ ਮੋਰ ਨੰਬਰ ਆਫ ਅਟੋਮਿਕ ਡਾਈਪੋਲਸ ਹੁੰਦੀਆਂ ਨੇ ਉਹਦੇ ਵਿੱਚ। ਸੋ in a given domain the alignment of dipole is in same direction but in different direction, ਉਹਨਾਂ ਵਿੱਚ ਡਿਫਰੈਂਸ ਹੁੰਦੀ ਹੈ। ਹੁਣ ਆਹ ਵਾਈ ਡੋਮੇਨ ਦੇ ਵਿੱਚੋਂ ਅਪਵਰਡ ਹੈ, ਡਾਊਨਵਰਡ ਹੈ, ਇਸ ਸਾਈਡ ਹੈ, ਇੱਧਰ ਸਾਈਡ ਹੈ। ਸੋ ਇਸ ਤਰੀਕੇ ਨਾਲ ਅੱਛਾ ਅਲਾਈਨਮੈਂਟ ਕੀ ਹੁੰਦੀ ਹੈ ਇਨ ਡੋਮੇਨ ਦੇ ਵਿੱਚ, ਇੱਕ ਡੋਮੇਨ ਦੇ ਵਿੱਚ ਇਹ ਪਾਰਟੀਕੂਲਰ ਟਾਈਪ ਆਫ ਇੰਟਰੈਕਸ਼ਨ ਹੁੰਦੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਐਕਸਚੇਂਜ ਕਪਲਿੰਗ ਕਹਿ ਦਿੰਦੇ ਹਾਂ ਆਪਾਂ। ਐਡਜੈਸੈਂਟ ਡਾਈਪੋਲਸ ਦੇ ਟੂ ਐਡਜੈਸੈਂਟ ਡਾਈਪੋਲਸ ਦੇ ਵਿੱਚ ਐਗਜ਼ਿਸਟ ਕਰਦੀ ਹੈ ਮਕੈਨੀਕਲ ਫੋਰਸ ਦੈਟ ਇਜ਼ ਆਲਸੋ ਕਾਲਡ ਐਕਸਚੇਂਜ ਕਪਲਿੰਗ। ਸੋ ਦੇਅਰ ਇਜ਼ ਅ ਟ੍ਰਾਂਜੀਸ਼ਨ ਰੀਜਨ ਅਬਾਊਟ ਆ ਦੋ ਡੋਮੇਨ ਦੇ ਵਿੱਚ ਜਿਹੜੀ ਵਾਲ ਹੁੰਦੀ ਹੈ ਉਹ ਅਪਰੋਕਸੀਮੇਟਲੀ 100 ਐਟਮ ਦੀ ਥਿਕ ਹੁੰਦੀ ਹੈ। ਇਹਨੂੰ ਡੋਮੇਨ ਵਾਲ ਵੀ ਕਿਹਾ ਜਾਂਦਾ ਹੈ। ਜਦੋਂ ਤੁਸੀਂ ਮੈਗਨੈਟਿਕ ਫੀਲਡ ਨਹੀਂ ਅਪਲਾਈ ਕੀਤਾ ਇਹ ਡੋਮੇਨਸ ਦੀ ਡਾਇਰੈਕਸ਼ਨ ਰੈਂਡਮ ਓਰੀਐਂਟੇਸ਼ਨ ਹੁੰਦੀ ਹੈ, ਇਸ ਕਰਕੇ ਨੈਟ ਡਾਈਪੋਲ ਮੂਵਮੈਂਟ ਹੈ ਜਿਹੜੀ ਪੂਰੇ ਸੈਂਪਲ ਦੀ 0 ਹੋ ਜਾਂਦੀ ਹੈ। ਸੋ ਇਹਦਾ ਮਤਲਬ ਜਿਹੜਾ ਸੈਂਪਲ ਡਜ਼ ਨਾਟ ਸ਼ੋ ਐਨੀ ਮੈਗਨੇਟਾਈਜੇਸ਼ਨ। ਜਦੋਂ ਤੁਸੀਂ ਫੀਲਡ ਨਹੀਂ ਅਪਲਾਈ ਕੀਤਾ, ਮੈਂ ਉਦੋਂ ਤੱਕ ਦੀ ਗੱਲ ਕਰਦਾ, ਜਦੋਂ ਤੁਸੀਂ ਫੀਲਡ ਅਪਲਾਈ ਕੀਤਾ ਫਿਰ ਫਿਨੋਮੀਨਾ ਡਿਫਰੈਂਟ ਹੋ ਜਾਂਦਾ ਹੈ। ਹੁਣ ਸਟੱਡੀ ਕਰਦੇ ਹਾਂ ਵੈਨ ਵੀ ਅਪਲਾਈਡ ਫੀਲਡ, ਵਾਟ ਇਜ਼ ਦ ਇਫੈਕਟ ਆਫ ਐਕਸਟਰਨਲ ਫੀਲਡ ਔਨ ਮੈਗਨੇਟਾਈਜੇਸ਼ਨ। ਨਾਓ ਵੈਨ ਐਨ ਐਕਸਟਰਨਲ ਫੀਲਡ ਐਚ, ਜਿਹਨੂੰ ਮੈਗਨੈਟਿਕ ਫੀਲਡ ਇੰਟੈਂਸਿਟੀ ਕਹਿੰਦੇ ਆ, ਇਜ਼ ਅਪਲਾਈਡ ਟੂ ਫੈਰੋਮੈਗਨੈਟਿਕ ਸੈਂਪਲ, ਜਾਂ ਇੱਕ ਸੈਂਪਲ ਨੂੰ ਫੀਲਡ ਦੇ ਵਿੱਚ ਫੀਲਡ ਆਪਾਂ ਪੈਦਾ ਕਰ ਸਕਦੇ ਹਾਂ ਬਾਰ ਮੈਗਨੇਟ ਲੈ ਕੇ, ਅਤੇ ਕੋਈ ਵੀ ਇਲੈਕਟ੍ਰੋਮੈਗਨੈਟਿਕ ਲੈ ਕੇ ਫੀਲਡ ਪੈਦਾ ਕਰਕੇ ਉਹਦੇ ਵਿੱਚ ਸੈਂਪਲ ਨੂੰ ਰੱਖ ਦਿਓ। ਦ ਡੋਮੇਨਸ ਅੰਡਰਗੋ ਦੋ ਤਰ੍ਹਾਂ ਦੀਆਂ ਚੇਂਜਿਸ ਹੁੰਦੀਆਂ। ਕਿਹੜੀਆਂ ਕਿਹੜੀਆਂ ਹੁੰਦੀਆਂ ਉਹ ਆਪਾਂ ਸਟੱਡੀ ਕਰਦੇ ਹਾਂ ਸਟੱਡੀ ਨੰਬਰ 1 ਦੇ ਉੱਤੇ। ਪਹਿਲੀ ਗੱਲ ਕੀ ਕਹਿੰਦਾ ਹੈ, ਉਹ ਕਹਿੰਦਾ ਦੋਜ਼ ਡੋਮੇਨ ਵਿਚ ਆਰ ਅਲਾਈਨ ਇਨ ਫੀਲਡ ਡਾਇਰੈਕਸ਼ਨ ਬਿਗਿਨਸ ਟੂ ਗਰੋ ਇਨ ਸਾਈਜ਼ ਐਟ ਦ ਐਕਸਪੈਂਸ ਆਫ ਅਦਰ ਡੋਮੇਨ ਐਜ਼ ਸ਼ੋਨ ਇਨ ਫਿਗਰ। ਦਸ ਬਾਲ ਆਫ ਡੋਮੇਨ ਮੂਵ ਅਕਰੋਸ ਦਾ ਸੈਂਪਲ। ਆਪਾਂ ਡਾਇਗਰਾਮ ਦੇਖਦੇ ਹਾਂ, ਜਿਹੜੀਆਂ ਵਾਲਸ ਨੇ, ਹੁਣ ਮੈਂ ਫੀਲਡ ਅਪਲਾਈ ਕੀਤਾ ਸੀ ਅਪਵਰ ਡਾਇਰੈਕਸ਼ਨ 'ਚ, ਇਹਦਾ ਮਤਲਬ ਜਿਹੜੀ ਅਪਵਰ ਡਾਇਰੈਕਸ਼ਨ ਵਾਲੀਆਂ ਡੋਮੇਨਸ ਉਹ ਡਾਈਪੋਲ ਮੂਵਮੈਂਟ ਦੀ ਅਲਾਈਨਮੈਂਟ ਵਾਲੀ ਡੋਮੇਨ ਹੈ ਉਹ ਗਰੋ ਕਰਨ ਲੱਗ ਜੂ ਸਾਈਜ਼ 'ਚ। ਦੂਸਰੀਆਂ ਕਿਹੜੀਆਂ ਹੈਗੀਆਂ ਨੇ ਉਹ ਸੁੰਗੜਨ ਲੱਗ ਜਾਣਗੀਆਂ, ਕਹਿਣ ਦਾ ਮਤਲਬ ਹੈ ਨਾ, ਉਹ ਸੁੰਗਣ ਲੱਗ ਜਾਣਗੀਆਂ, ਸਮਾਲ ਸਾਈਜ਼ ਹੋ ਜਾਣਗੀਆਂ। ਇੱਕ ਇਹ ਹੋ ਗਈ, ਇਹਦਾ ਮਤਲਬ ਜਿਹੜੀ ਬਾਲ ਸੀ ਉਹਦੀ ਮੂਵਮੈਂਟ ਹੋਣ ਲੱਗ ਗਈ। ਦ ਡੋਮੇਨ ਬਿਗਿਨ ਟੂ ਰੋਟੇਟ ਟੂਵਾਰਡਸ ਦੀ ਡਾਇਰੈਕਸ਼ਨ ਆਫ, ਜੇ ਜ਼ਿਆਦਾ ਫੀਲਡ ਲਾਈ ਚੱਲੋਗੇ ਤਾਂ ਜਿਹੜੀਆਂ ਦੂਜੀਆਂ ਡੋਮੇਨਸ ਨੇ ਉਹ ਵੀ ਹੌਲੀ ਹੌਲੀ ਜਿਹੜੀਆਂ ਹੈਗੀਆਂ ਨੇ ਫੀਲਡ ਡਾਇਰੈਕਸ਼ਨ ਦੇ ਵਿੱਚ ਮਤਲਬ ਹੈਗੀਆਂ ਨੇ ਜਿਹੜੀਆਂ ਉਹ ਅਲਾਈਨ ਕਰਨ ਲੱਗ ਜਾਣਗੀਆਂ ਜਾਂ ਰੋਟੇਟ ਕਰਨ ਲੱਗ ਜਾਣਗੀਆਂ। ਪਰ ਇਹ ਪ੍ਰੋਸੈਸ ਜ਼ਿਆਦਾ ਫੀਲਡ ਜਦੋਂ ਅਪਲਾਈ ਕਰਦੇ ਹਾਂ ਉਦੋਂ ਹੁੰਦੀ ਹੈ। 10 ਦ ਮੋਸ਼ਨ ਆਫ ਦੀ ਡੋਮੇਨ ਬਾਲ ਐਂਡ ਡੋਮੇਨ ਰੋਟੇਸ਼ਨ ਅਲਾਈਨਮੈਂਟ ਕਹਿ ਸਕਦੇ ਹੋ। ਅਲਾਈਨਮੈਂਟ ਆਫ ਡਾਈਪੋਲ ਇਨ ਅ ਪਾਰਟੀਕੂਲਰ ਡੋਮੇਨ ਇਨ ਦਾ ਡਾਇਰੈਕਸ਼ਨ ਆਫ ਮੈਗਨੈਟਿਕ ਫੀਲਡ। ਦੋ ਫਿਨੋਮੀਨਾ ਹੋ ਜਾਂਦੇ ਹੈ, ਇੱਕ ਤਾਂ ਅਲਾਈਨਮੈਂਟ ਹੁੰਦੀ ਹੈ ਡਾਈਪੋਲ ਦੀ ਮੈਗਨੈਟਿਕ ਫੀਲਡ ਦੀ ਡਾਇਰੈਕਸ਼ਨ ਦੇ ਵਿੱਚ, ਇੱਕ ਡੋਮੇਨ ਵਾਲਸ ਮੂਵ ਕਰ ਜਾਣੀਆਂ ਨੇ ਜਿਹਦੇ ਕਰਕੇ ਜਿਹੜਾ ਸੈਂਪਲ ਆ ਉਹ ਮੈਗਨੇਟਾਈਜ਼ ਹੋ ਜਾਂਦਾ। ਹੁਣ ਕੀ ਕਰਦੇ ਹਾਂ, ਮੰਨ ਲਓ ਆਪਾਂ ਫੀਲਡ ਅਪਲਾਈ ਕਰਤਾ, ਜਿਹੜਾ ਕਰਨਾ ਸੀ ਮੈਕਸੀਮਮ, ਹੁਣ ਆਪਾਂ ਰਿਡਿਊਸ ਕਰਨ ਲੱਗ ਗਏ, ਹੌਲੀ ਹੌਲੀ 0 ਨੂੰ ਲੈ ਕੇ ਆਉਣਾ, ਤਾਂ ਜਿਹੜੀਆਂ ਡੋਮੇਨਸ ਗਰੋ ਕਰ ਗਈਆਂ ਸੀ ਉਹ ਓਰੀਜਨਲ ਪੋਜੀਸ਼ਨ 'ਤੇ ਨਹੀਂ ਆਉਣਗੀਆਂ। ਦੇ ਰਿਟੇਨ ਆ ਪੋਰਸ਼ਨ ਆਫ ਦੇਅਰ ਅਲਾਈਨਮੈਂਟ ਇਨ ਦਾ ਫੀਲਡ ਡਾਇਰੈਕਸ਼ਨ। 10 ਮਟੀਰੀਅਲ ਇਜ਼ ਲੈਫਟ ਮੈਗਨੇਟਾਈਜ਼ ਈਵਨ ਵੈਨ ਦੇਰ ਇਜ਼ ਨੋ ਐਕਸਟਰਨਲ ਫੀਲਡ, ਜਦੋਂ ਫੀਲਡ ਨਹੀਂ ਹੈਗਾ, ਕਿਉਂਕਿ ਆਹ ਜਿਹੜੀ ਹੈਗੀ ਸੀ ਇਹ ਪੂਰੀ ਦੁਬਾਰੇ ਸੇਮ ਜਗ੍ਹਾ 'ਤੇ ਨਹੀਂ ਹੁੰਦੀ, ਇਸ ਕਰਕੇ ਨੈਟ ਜਿਹੜਾ ਮੈਗਨੈਟਿਕ ਫੀਲਡ ਹੈ ਜਾਂ ਆਪਾਂ ਕਹਿ ਸਕਦੇ ਹਾਂ ਮੈਗਨੇਟਾਈਜੇਸ਼ਨ ਆ ਸੈਂਪਲ ਦੇ ਵਿੱਚ ਉਹ ਰਹਿ ਜਾਂਦੀ ਹੈ। ਸੋ ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਜਿਹੜੇ ਫੈਰੋਮੈਗਨੈਟਿਕ ਮਟੀਰੀਅਲ ਨੇ ਦੇ ਸ਼ੋ ਆ ਪਰਮਾਨੈਂਟ ਮੈਗਨੇਟਿਜ਼ਮ, ਇਹ ਪਰਮਾਨੈਂਟ ਮੈਗਨੇਟਿਜ਼ਮ ਸ਼ੋ ਕਰਦੇ ਆ। ਠੀਕ ਹੈ, ਮੋਸਟ ਜਿਹੜੀਆਂ ਪਰਮਾਨੈਂਟ ਮੈਗਨੇਟਸ ਬਣਾਈਆਂ ਜਾਂਦੀਆਂ ਨੇ ਆਪਾਂ ਲੈਬੋਰਟਰੀ ਦੇ ਵਿੱਚ ਯੂਜ਼ ਕਰਦੇ ਹਾਂ, ਦੇ ਆਰ ਮੇਡ ਫਰੋਮ ਦੀਸ ਫੈਰੋਮੈਗਨੈਟਿਕ ਮਟੀਰੀਅਲ। ਲਾਸਟ ਦੇ ਉੱਤੇ ਕੀ ਇਫੈਕਟ ਕਰਦੇ ਹਾਂ ਆਪਾਂ ਸਟੱਡੀ, ਟੈਂਪਰੇਚਰ ਦਾ ਇਫੈਕਟ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਵੀ ਟੈਂਪਰੇਚਰ ਦਾ ਇਫੈਕਟ ਹੈ ਜਿਹੜਾ ਉਹ ਸਟੱਡੀ ਕਰਦੇ ਹਾਂ ਆਪਾਂ
ਇਹ ਫਿਨੋਮੀਨਾ ਬਿਲੋ ਕ੍ਰਿਟੀਕਲ ਟੈਂਪਰੇਚਰ क्यूरी ਟੈਂਪਰੇਚਰ ਤੋਂ ਨੀਚੇ ਹੁੰਦਾ, ਉੱਪਰ नहीं ਹੁੰਦਾ। मैग्नेटाइजेशन इन फेरोमैग्नेटिक मटीरियल वेरीज विद टैंपरेचर, इट डिक्रीजेज एज टैंपरेचर इज इनक्रीज्ड। ਆਪਾਂ ਨੂੰ ਪਤਾ है मैग्नेटिक सब्सटिबिलिटी इनवर्सली प्रोपोर्शनल करके इट इज़ मैक्सिमम एट 0 केल्विन एंड ड्रॉप्स टू 0 एट अ certain critical temperature which is called Curie temperature. When the temperature of substance is above Curie temperature, ferromagnetic material become पैरामैग्नैटिक। रीजन की होंदा है जो टैंपरेचर नूं वधा दिंदे हो तां जिहड़ी एक्सचेंज कपलिंग है ਉਹਦਾ इफैक्ट खत्म हो जाता है, ਜਿਹਦੇ करके ਜਿਹੜੀ थर्मल मोशन है ਉਹਦਾ रोल प्ले ज़्यादा हो जाता है तो ਉਹਦੇ थर्मल टैंपरेचर इनक्रीज़ करन करके तो ਜਾਂ थर्मल एनर्जी इनक्रीज़ करन करके ਜਿਹੜੀ ਅਲਾਈਨਮੈਂਟ है डाईपोल की वो रैंडम च हो जाती है, इस करके वो पैरामैग्नेटिक स्टेज के विच आ जाता है। 10 ईच फेरोमैग्नेटिक मटीरियल एग्जिबिट अ पार्टिकुलर टैंपरेचर ਕਾਲਡ क्यूरी टैंपरेचर वब विच इट बिकम ए पैरामैग्नेटिक। सारे के सारे जोड़े पैरामैग्नेटिक ने जो कूल करोगे वो फेरोमैग्नेटिक नहीं बनते, तो सारे फेरोमैग्नेटिक टैंपरेचर से पार्टिकुलर टैंपरेचर तो वब जो तुम हीट कर देने हो वो फेरोमैग्नेटिक पक्का बनते हैं। तो आयरन का निकल का कोबाल्ट का जोड़ा क्यूरी टैंपरेचर है वो इन्ना होंदा राजे। तो देयर एग्जिस्ट एक होर सबसटांस है जिन्होंने आप गैडोलीनियम कह दें, ਉਹਦਾ ਜਿਹੜਾ ਟੈਂਪਰੇਚਰ ਹੈ ਉਹ क्यूरी 317। ਇਹਦਾ मतलब रूम टैंपरेचर के उत्ते भी ਉਹ ਕੀ ਹੋ ਜਾਂਦਾ ਹੈ फेरोमैग्नेटिक मटीरियल बन जाता है। सो दिस इज़ ऑल अबाउट फेरोमैग्नेटिज्म एंड इट्स द मेन थ्योरी। नाउ वी विल डिस्कस नेक्स्ट वीडियो वी विल डिस्कस वट इज़ हिस्टैरिसिस, हिस्टैरिसिस की होंदी है तो हिस्टैरिसिस लॉस की होंदे ने, तो कुछ फेराइड्स बारे आपां नैक्सट वीडियो विच स्टडी करते हैं।